ਗੁੱਡ ਮਾਰਨਿੰਗ ਸਟੂਡੈਂਟਸ, ਅੱਜ ਆਪਾਂ ਕਰਨਾ ਯੂਰਪੀਅਨ ਸੰਘ, ਤਾਂ ਜਿਹਦੇ ਵਿੱਚ ਆਪਾਂ ਕਰਨਾ ਯੂਨੀਫਿਕੇਸ਼ਨ ਆਫ ਯੂਰਪ। ਤਾਂ ਜਿਹੜਾ ਕਹਿੰਦੇ ਇਹ ਯੂਰਪ ਦੇ ਏਕੀਕਰਨ ਦੀ ਧਾਰਨਾ ਸੀ ਉਹ ਬਹੁਤ ਸਮੇਂ ਤੋਂ ਚੱਲ ਰਹੀ ਸੀ। ਤਾਂ ਪਹਿਲੇ ਵਿਸ਼ਵ ਯੁੱਧ ਤੋਂ ਬਾਅਦ ਹੀ ਇਸ ਨੂੰ ਮਹੱਤਵ ਪ੍ਰਾਪਤ ਹੋਣਾ ਸ਼ੁਰੂ ਹੋ ਗਿਆ ਸੀ। ਪਰ ਕਹਿੰਦੇ ਵੀ ਅਸਲ ਦੇ ਵਿੱਚ ਜਿਹੜਾ ਇਹ ਯੂਰਪ ਦਾ ਏਕੀਕਰਨ ਹੈ ਉਹ ਸੰਭਵ ਨਾ ਹੋ ਸਕਿਆ। ਤਾਂ ਜਿਹੜੀ ਸੈਕਿੰਡ ਵਰਲਡ ਵਾਰ ਸੀਗੀ ਤਾਂ ਉਸ ਦੇ ਵਿੱਚ ਜਿਹੜਾ ਇਹ ਯੂਰਪ ਹੈ ਉਹ ਮੁੱਖ ਜਿਹੜੀਆਂ ਦੋ ਮਹਾਂਸ਼ਕਤੀਆਂ ਸੀ ਜਿਹਦੇ ਵਿੱਚ ਸੋਵੀਅਤ ਸੰਘ ਅਤੇ ਅਮੈਰੀਕਾ ਵਰਗੇ ਜਿਹੜੇ ਰਾਸ਼ਟਰ ਆਉਂਦੇ ਸੀ, ਤਾਂ ਉਹਨਾਂ ਲਈ ਇਹ ਇੱਕ ਕੇਂਦਰ ਬਣ ਗਿਆ ਜਿਸ ਦੇ ਨਾਲ ਇੱਥੋਂ ਦੀ ਜਿਹੜੀ ਆਰਥਿਕ ਸਥਿਤੀ ਸੀ ਉਹ ਕਮਜ਼ੋਰ ਹੋ ਗਈ। ਤਾਂ ਇਸ ਦੇ ਆਧਾਰ 'ਤੇ ਜਿਹੜਾ ਸੋਵੀਅਤ ਸੰਘ ਹੈ ਉਸਨੇ ਇੱਥੇ ਸਾਮਵਾਦੀ ਵਿਚਾਰਧਾਰਾ ਦਾ ਜਿਹੜਾ ਪ੍ਰਸਾਰ ਕਰਨਾ ਸ਼ੁਰੂ ਕਰਤਾ, ਅਤੇ ਜਿਹੜਾ ਅਮੈਰੀਕਾ ਸੀਗਾ ਉਹ ਪੂੰਜੀਵਾਦੀ ਵਿਚਾਰਧਾਰਾ ਦਾ ਉਹਨੇ ਪ੍ਰਸਾਰ ਕਰਨਾ ਸ਼ੁਰੂ ਕੀਤਾ। ਤਾਂ ਜਿਹੜੇ ਇਸ ਯੂਰਪ ਰਾਸ਼ਟਰ ਦੇ ਜਿਹੜੇ ਨੇਤਾ ਸੀ ਤਾਂ ਉਹਨਾਂ ਨੂੰ ਲੋੜ ਅਨੁਭਵ ਹੋਈ ਕਿ ਜੇਕਰ ਅਸੀਂ ਯੂਰਪ ਦਾ ਏਕੀਕਰਨ ਨਾ ਕੀਤਾ ਤਾਂ ਸਾਡੀ ਸਥਿਤੀ ਹੈ ਜਿਹੜੀ ਉਹ ਬਹੁਤ ਜਿਹੜੀ ਕਮਜ਼ੋਰ ਹੋ ਜਾਵੇਗੀ। ਤਾਂ ਇਸ ਸੰਬੰਧੀ ਜਿਹੜਾ ਵਿਚਾਰ ਹੈ ਉਹ ਬਰਤਾਨੀਆ ਦੇ ਪ੍ਰਧਾਨ ਮੰਤਰੀ ਵਿਸਟਨ ਚਰਚਲ ਨੇ 1946 ਦੇ ਵਿੱਚ ਯੂਰਪ 'ਚ ਜਿਹੜਾ ਵਿਸ਼ਵ ਵਿਦਿਆਲਾ ਸੀ ਉਹਨਾਂ ਦੇ ਜਿਹੜੇ ਸਟੂਡੈਂਟ ਸੀ ਉਹਨਾਂ ਨੂੰ ਮਤਲਬ ਕਿ ਸੰਬੋਧਿਤ ਕਰਦੇ ਹੋਏ ਕਿਹਾ ਸੀ ਕਿ ਜਿਹੜਾ ਯੂਨਾਈਟਿਡ ਸਟੇਟ ਆਫ ਯੂਰਪ ਦੀ ਸਾਨੂੰ ਸਥਾਪਨਾ ਕਰਨੀ ਚਾਹੀਦੀ ਹੈ। ਤਾਂ ਇਸ ਤਰ੍ਹਾਂ ਜਿਹੜਾ ਇਹ ਯੂਰਪੀਅਨ ਯੂਨੀਅਨ ਹੈ ਇਸ ਦੀ ਸਥਾਪਨਾ 1993 ਦੇ ਵਿੱਚ ਹੋਈ। ਭਾਵੇਂ ਕਿ ਪਹਿਲਾਂ ਵੀ ਇਸਦਾ ਜਿਹੜਾ ਵਿਕਾਸ ਹੈ ਉਹ ਹੋ ਚੁੱਕਿਆ ਸੀ, ਤਾਂ ਇਸ ਤੋਂ ਪਹਿਲਾਂ ਵੀ ਇਸ ਨਾਲ ਸੰਬੰਧਿਤ ਜਿਹੜੀਆਂ ਸੰਸਥਾਵਾਂ ਨੇ ਉਹ 1991 ਦੀ ਮੈਸਾਚੂਸਟ ਦੀ ਸੰਧੀ ਦੁਆਰਾ ਯੂਰਪੀਅਨ ਸੰਘ ਸਥਾਪਿਤ ਹੋਈ ਸੀ। ਤਾਂ ਯੂਰਪੀਅਨ ਸੰਘ ਤੋਂ ਪਹਿਲਾਂ ਕਿਹੜੀਆਂ ਕਿਹੜੀਆਂ ਸੰਸਥਾਵਾਂ ਹੋਂਦ ਵਿੱਚ ਆਈਆਂ ਸੀ ਅਤੇ ਕਿਹੜੇ ਕਿਹੜੇ ਮਹੱਤਵਪੂਰਨ ਕਾਰਜ ਕੀਤੇ ਸਨ ਉਹਨਾਂ ਦਾ ਵਰਣਨ। ਤਾਂ ਸਭ ਤੋਂ ਪਹਿਲਾਂ ਯੂਰਪੀਅਨ ਪ੍ਰੀਸ਼ਦ ਦੀ ਜਿਹੜੀ ਸਥਾਪਨਾ ਹੋਈ ਸੀ। ਸੈਕਿੰਡ ਜਿਹੜਾ ਵਰਲਡ ਵਾਰ ਸੀ ਉਹ ਬਹੁਤ ਹੀ ਖਤਰਨਾਕ ਸੀ ਜਿਸ ਦੇ ਨਾਲ ਕਾਫੀ ਜਿਹੜਾ ਨੁਕਸਾਨ ਹੋਇਆ, ਜਿਸ ਦੇ ਨਾਲ ਜਿਹੜੇ ਛੋਟੇ ਰਾਸ਼ਟਰ ਨੇ ਉਹਨਾਂ ਦੀ ਜਿਹੜੀ ਸ਼ਕਤੀ ਹੈ ਉਹ ਬਹੁਤ ਜ਼ਿਆਦਾ ਕਮਜ਼ੋਰ ਹੋ ਗਈ ਸੀ। ਤਾਂ ਇਸ ਤਰ੍ਹਾਂ ਯੂਰਪ ਦੇ ਕਈ ਦੇਸ਼ਾਂ ਦੀ ਵੰਡ, ਵਿਸ਼ਵ ਦਾ ਜਿਹੜਾ ਸੈਕਿੰਡ ਵਰਲਡ ਵਾਰ ਸੀਗਾ ਉਸ ਵੰਡ ਦੇ ਫਲਸਰੂਪ ਯੂਰਪ ਦੇ ਕਈ ਦੇਸ਼ ਅਮੈਰੀਕੀ ਪੱਖ ਸ਼ਕਤੀ ਗੁੱਟ ਵਿੱਚ ਸ਼ਾਮਲ ਹੋਏ ਅਤੇ ਕਈ ਜਿਹੜੇ ਸੋਵੀਅਤ ਸੰਘ ਦੀ ਜਿਹੜਾ ਸਾਮਵਾਦੀ ਗੁੱਟ ਸੀ ਉਹਦੇ 'ਚ ਸ਼ਾਮਲ ਹੋ ਗਏ। ਤਾਂ ਇਸ ਤਰ੍ਹਾਂ ਬਰਤਾਨੀਆ ਦਾ ਜਿਹੜਾ ਪ੍ਰਧਾਨ ਮੰਤਰੀ ਹੈ ਚਰਚਲ, ਉਸਨੇ ਯੂਰਪੀਅਨ ਦੇਸ਼ਾਂ ਨੇ 5 ਮਈ 1949 ਨੂੰ ਸਟ੍ਰਾਸਬੋਰਗ ਵਿਖੇ ਇੱਕ ਪ੍ਰੀਸ਼ਦ ਦੀ ਸਥਾਪਨਾ ਕੀਤੀ। ਇਸ ਪ੍ਰੀਸ਼ਦ ਨੂੰ ਯੂਰਪੀਅਨ ਪ੍ਰੀਸ਼ਦ ਕਿਹਾ ਜਾਂਦਾ। ਅਤੇ ਉਸ ਤੋਂ ਬਾਅਦ 1951 ਦੇ ਵਿੱਚ ਪੈਰਿਸ ਦੀ ਸੰਧੀ ਹੋਈ। ਤਾਂ 9 ਮਈ 1950 ਨੂੰ ਫਰਾਂਸ, ਇਟਲੀ, ਲਕਸਮਬਰਗ, ਨੀਦਰਲੈਂਡ, ਤਾਂ ਅਜਿਹੇ ਜਿਹੜੇ ਦੇਸ਼ ਨੇ ਉਹਨਾਂ ਨੇ ਪੈਰਿਸ ਦੀ ਸੰਧੀ 'ਤੇ ਦਸਤਖਤ ਕੀਤੇ। ਤਾਂ ਇਸ ਸੰਧੀ ਦੇ ਅਨੁਸਾਰ ਯੂਰਪੀ ਜਿਹੜਾ ਕੋਲਾ ਸੀ ਅਤੇ ਜਿਹੜਾ ਇਸਪਾਤ ਸਮੁਦਾਇਕ ਸੀਗਾ ਤਾਂ ਉਸ ਦੀ ਸਥਾਪਨਾ ਦੇ ਲਈ ਇਹ ਸੰਧੀ ਹੋਈ। ਤਾਂ ਇਹ ਸੰਧੀ ਦੀ ਪ੍ਰਵਾਨਗੀ ਹੈ ਜਿਹੜੀ ਉਹ 1952 ਦੇ ਵਿੱਚ ਸਮਾਯੋਜਨ ਨੂੰ ਵਾਸਤਵਿਕ ਰੂਪ ਦੇ ਵਿੱਚ ਪ੍ਰਾਪਤ ਹੋਈ। ਤਾਂ ਇਸ ਤਰ੍ਹਾਂ ਜਿਹੜੀ ਇਹ ਸੰਧੀ ਹੈ ਇਸ ਦੇ ਵਿੱਚ ਯੂਰਪੀਅਨ ਮੰਡੀਆਂ ਦਾ ਏਕੀਕਰਨ, ਜਿਨ੍ਹਾਂ ਦੀ ਲੋੜ ਯੂਰਪੀਅਨ ਦੇਸ਼ਾਂ ਦੇ ਪੁਨਰਨਿਰਮਾਣ ਲਈ ਅਤੇ ਹਥਿਆਰਾਂ ਦਾ ਉਤਪਾਦਨ ਕਰਨ ਲਈ ਜ਼ਰੂਰੀ ਸੀ। ਤਾਂ ਇਸ ਤਰ੍ਹਾਂ ਜਿਹੜੇ ਦੇਸ਼ ਇਸ ਦੇ ਵਿੱਚ ਸ਼ਾਮਲ ਸੀਗੇ ਉਹਨਾਂ ਦੇਸ਼ਾਂ ਨੇ ਇਸ ਸੰਧੀ ਦੇ ਉੱਤੇ ਸਾਈਨ ਕੀਤੇ। ਨੈਕਸਟ ਹੈ ਫੋਰਮੇਸ਼ਨ ਆਫ ਯੂਰਪੀਅਨ ਇਕਨੋਮਿਕ ਕਮਿਊਨਿਟੀ। ਤਾਂ ਇਸ ਦੀ ਜਿਹੜੀ ਸਥਾਪਨਾ ਹੈ ਉਹ 1957 ਦੇ ਵਿੱਚ ਯੂਰਪੀ ਖੁਲ ਅਤੇ ਉਤਪਾਦ ਸਮਾਜ ਦੇ 6 ਮੈਂਬਰ ਰਾਸ਼ਟਰਾਂ ਨੇ 2 ਸੰਧੀਆਂ, ਯੂਰਪ ਅਨੂ ਊਰਜਾ ਸਮੁਦਾਇ ਅਤੇ ਯੂਰਪ ਆਰਥਿਕ ਸਮੁਦਾਇ ਦੀ ਸਥਾਪਨਾ ਕੀਤੀ ਅਤੇ ਇਹ ਸੰਧੀ ਨੂੰ ਜਿਹੜਾ ਲਾਗੂ ਉਹ ਕੀਤਾ। ਤਾਂ 1957 ਦੀ ਰੋਮ ਦੀ ਸੰਧੀ, ਜਿਹਦੇ 6 ਦੇਸ਼ਾਂ ਨੇ ਇੱਕ ਸੰਧੀ ਅਤੇ 1957 ਦੇ ਵਿੱਚ ਰੋਮ ਵਿਖੇ ਦਸਤ ਕੀਤੇ ਅਤੇ ਇਹਨਾਂ 6 ਜਿਹੜੇ ਦੇਸ਼ਾਂ ਨੇ 1957 ਦੀ ਰੋਮ ਦਸਤਖਤ ਕੀਤੇ ਉਹਨਾਂ ਦੇਸ਼ਾਂ ਨੇ ਯੂਰਪੀਅਨ ਆਰਥਿਕ ਸੰਪਰਦਾਇ ਸਥਾਪਿਤ ਕਰਨ ਦਾ ਨਿਰਣਾ ਕੀਤਾ। ਤਾਂ ਯੂਰਪੀਅਨ ਤਾਂ ਇਸ ਦੇ ਆਧਾਰ 'ਤੇ 1975 ਦੇ ਵਿੱਚ ਜਿਹੜਾ ਯੂਰਪੀਅਨ ਰੀਜਨਲ ਡਿਵੈਲਪਮੈਂਟ ਫੰਡ ਜਿਹੜਾ ਉਹ ਸਥਾਪਿਤ ਕੀਤਾ ਗਿਆ। ਤਾਂ ਇਹ ਜਿਹੜੀਆਂ ਖੇਤਰੀ ਸੰਸਥਾਵਾਂ ਸੀ ਇਹਦੇ ਵਿੱਚ ਕੀ ਸੀਗਾ, ਯੂਰਪੀਅਨ ਕੋਲਾ ਫਲਾ ਸੰਪਰਦਾਇ, ਯੂਰਪੀਅਨ ਆਰਥਿਕ ਸੰਪਰਦਾਇ ਅਤੇ ਯੂਰਪੀਅਨ ਪ੍ਰਮਾਣ ਊਰਜਾ ਸੰਪਰਦਾਇ। ਤਾਂ ਨੈਕਸਟ ਸੀਗਾ 1986 ਦਾ ਅਕਹਿਰਾ ਯੂਰਪੀਅਨ ਕਾਨੂੰਨ। ਇਸ ਦੇ ਵਿੱਚ ਕੀ ਸੀਗਾ,
कि जिहड़ा 1980 दे पहले साल विच विश्व भर विच आर्थिक मंदहाली नज़र होई आई तां इस मंदहाली नूं दूर करन दे लई 1985 दे विच यूरोपियन देशां दे विच उम्मीद ने जन्म लिया। तां उस समय जिहड़ा यूरोपियन आयोग दे प्रधान यूकेस डोलसर्ज ने सन उन्होंने अपने कार्यक्रम का एक जिहड़ा वाइट पेपर प्रकाशित किया ते उस दे विच निश्चय जिहड़ा समा सूची अंकित की। तो इस दे विच इस आर्थिक जिहड़ी मंदहाली नूं दूर करन दे लई यूरोपियन एक मंडी स्थापित करन दा जिहड़ा सुझाव है वह दिता गया। तो इस तरह इसका जिहड़ा उद्देश सीगा वह यूरोपियन अकैरे कानून विच अंकित किए गए। तो 1987 दे विच इस दे उत्ते जिहड़े दस्तखत किए गए ते 1987 दे विच इह लागू होया। ਤਾਂ ਉਸ ਤੋਂ ਬਾਅਦ ਹੈ 1991 ਦੇ ਵਿੱਚ ਮੈਸਟ੍ਰਿਸਟ ਸੰਧੀ। ਤਾਂ ਮੈਸਟ੍ਰਿਸਟ ਸੰਧੀ ਨੀਦਰਲੈਂਡ ਦਾ ਇੱਕ ਪ੍ਰਸਿੱਧ ਜਿਹੜਾ ਨਗਰ ਸੀ। ਤਾਂ ਯੂਰਪ ਦੀਆਂ ਤਿੰਨੋਂ ਮਹੱਤਵਪੂਰਨ ਸੰਪਰਦਾਇਆਂ ਨੇ ਇਕੱਠੀਆਂ ਹੋ ਕੇ ਜਿਹੜਾ ਯੂਰਪੀਅਨ ਕਮਿਊਨਿਟੀ ਦਾ ਨਿਰਮਾਣ ਕਰ ਲਿਆ ਸੀ। ਤਾਂ ਇਸ ਦੇ ਉੱਤੇ ਯੂਰਪੀਅਨ ਕਮਿਊਨਿਟੀ ਨੇ ਤਾਂ ਇਸ ਸੰਧੀ ਉੱਤੇ ਯੂਰਪੀਅਨ ਸੰਪਰਦਾਇ ਨੇ 11 ਦਸੰਬਰ 1991 ਨੂੰ ਆਪਣੇ ਦਸਤਖਤ ਕੀਤੇ। ਤਾਂ ਇਸ ਦੇ ਵਿੱਚ 12 ਮੈਂਬਰਾਂ ਨੇ ਜਿਹੜੇ ਸਾਈਨ ਕੀਤੇ। ਤਾਂ ਇਸ ਜਿਹੜੀ ਸੰਧੀ ਨੇ ਯੂਰਪ ਦੇ ਕਰੋੜਾਂ ਲੋਕਾਂ ਵਿੱਚ ਏਕਤਾ ਪੈਦਾ ਕਰਨ ਦੀ ਜਿਹੜੀ ਇੱਕ ਰੂਪ ਰੇਖਾ ਹੈ ਉਸ ਦਾ ਵਿਕਾਸ ਕੀਤਾ। ਤਾਂ ਇਸ ਤਰ੍ਹਾਂ ਇਸ ਸੰਧੀ ਦੇ ਦੁਆਰਾ ਮਨੁੱਖੀ ਵਿਕਾਸ ਅਤੇ ਸਮਾਜਿਕ ਜਿਹੜੀ ਉੱਨਤੀ ਹੈ ਉਹ ਸੰਭਵ ਹੋਈ। ਤਾਂ ਇਹ ਸੰਧੀ 1993 ਨੂੰ ਹੋਂਦ ਵਿੱਚ ਆਈ ਅਤੇ ਸੰਧੀ ਨੇ ਯੂਰਪੀਅਨ ਯੂਨੀਅਨ ਦੀ ਜਿਹੜੀ ਸਥਾਪਨਾ ਹੈ ਉਹ ਕੀਤੀ। ਤਾਂ ਇਸ ਵਿੱਚ ਹੇਠ ਲਿਖੀਆਂ ਵਿਵਸਥਾਵਾਂ ਕੀਤੀ ਗਈਆਂ। ਸਭ ਤੋਂ ਪਹਿਲਾਂ ਕਰਨਾ ਹੈ ਵਿੱਤੀ ਸੰਘ। ਤਾਂ ਵਿੱਤੀ ਸੰਘ ਕੀ ਹੈ ਕਿ ਇਸ ਦੀ ਜਿਹੜੀ ਸਥਾਪਨਾ ਹੈ ਉਹ 1994 ਦੇ ਵਿੱਚ ਹੋਈ। ਤਾਂ ਇਸ ਸੰਸਥਾ ਦੀ ਸਥਾਪਨਾ ਇੱਕ ਪੱਖ ਤੋਂ ਭਵਿੱਖ ਵਿੱਚ ਸਥਾਪਿਤ ਹੋਣ ਵਾਲੀ ਕੇਂਦਰੀ ਬੈਂਕ ਦੀ ਆਗਾਮੀ ਜਿਹੜੀ ਸੰਸਥਾ ਹੋਵੇਗੀ, ਜਿਸ ਦੇ ਵਿੱਚ ਕੀ ਹੈ ਕਿ ਯੂਰਪੀਅਨ ਵਿੱਤੀ ਸੰਸਥਾ 1 ਜਨਵਰੀ 1994 ਨੂੰ ਸਥਾਪਿਤ ਕੀਤੀ ਗਈ। ਇਸ ਦੇ ਵਿੱਚ ਜਿਹੀਆਂ ਵਿਧੀਆਂ ਲਾਗੂ ਕੀਤੀਆਂ ਜਾ ਰਹੀਆਂ ਸਨ ਜਿਹੜੀਆਂ ਕਿ ਯੂਰਪੀਅਨ ਦੇਸ਼ਾਂ ਦੇ ਵਿੱਚ ਜਿਸ ਯੂਰਪੀਅਨ ਦੇਸ਼ਾਂ ਦੀ ਜਿਹੜੀ ਆਰਥਿਕ ਵਿਵਸਥਾ ਨੂੰ ਸੁਧਾਰ ਕੀਤਾ ਜਾ ਸਕੇ। ਨੈਕਸਟ ਹੈ ਪੋਲੀਟੀਕਲ ਯੂਨੀਅਨ। ਤਾਂ ਇਸ ਦੀ ਯੂਰਪੀਅਨ ਸੰਘ ਸਾਂਝੀ ਵਿਦੇਸ਼ੀ ਨੀਤੀ ਸੁਰੱਖਿਆ ਨੀਤੀ ਨਿਰਮਾਣ ਕਰੇਗਾ। ਤਾਂ ਯੂਰਪੀਅਨ ਸੰਪਰਦਾਇ ਸਾਰੇ ਨਿਰਣੇ ਨੇ ਜਿਹੜੇ ਉਹ ਸਰਵਸੰਮਤੀ ਨਾਲ ਲਊਗਾ। ਤਾਂ ਜੇਕਰ ਬੈਠਕ ਵਿੱਚ ਸ਼ਾਮਲ ਸਾਰੇ ਦੇਸ਼ ਮਤਦਾਨ ਕਰਨਾ ਚਾਹੁੰਦੇ ਨੇ ਤਾਂ ਬਹਿਸ ਦਿਨ ਵਿਸ਼ੇਸ਼ ਵਿਸ਼ੇ ਸੰਬੰਧੀ ਮਤਦਾਨ ਹੈ ਜਿਹੜਾ ਉਹ ਕਰਵਾਇਆ ਜਾਵੇਗਾ। ਤਾਂ ਇਸ ਦੇ ਵਿੱਚ ਇਹ ਵਿਵਸਥਾ ਕੀਤੀ ਗਈ ਕਿ ਜਿਹੜੇ ਮਤਲਬ ਕਿ ਰੱਖਿਆ ਨਾਲ ਸੰਬੰਧ ਮਾਮਲੇ ਹੋਣਗੇ ਉਹ ਯੂਰਪੀਅਨ ਸੰਘ ਨੂੰ ਭੇਜੇ ਜਾਣਗੇ ਅਤੇ ਯੂਰਪੀਅਨ ਸੰਘ ਦੀ ਜਿਹੜੀ ਜ਼ਿੰਮੇਵਾਰੀ ਹੋਊਗੀ ਕਿ ਉਹ ਆਪਣੇ ਆਧਾਰ 'ਤੇ ਜਿਹੜਾ ਰੱਖਿਆ ਵਿਭਾਗ ਸਥਾਪਿਤ ਕਰੇ। ਨੈਕਸਟ ਹੈ ਸਹਿਯੋਗ ਅਤੇ ਨੀਤੀ ਨਿਰਮਾਣ ਲਈ ਨਵੇਂ ਖੇਤਰ। ਤਾਂ ਨੀਤੀ ਨਿਰਮਾਣ ਦੇ ਕਾਰਜ ਲਈ ਜਿਹੜਾ ਮਤਲਬ ਕਿ ਯੂਰਪੀਅਨ ਸੰਪਰਦਾਇ ਵਿੱਚ ਮੈਂਬਰਾਂ ਦੀ ਸਹਿਮਤੀ ਦੀ ਵਿਵਸਥਾ ਨੂੰ ਬਦਲ ਕੇ ਬੈਠਕ ਵਿੱਚ ਜਿਹੜੇ ਸ਼ਾਮਲ ਦੇਸ਼ਾਂ ਦੇ ਸਧਾਰਨ ਬਹੁਮਤ ਵਿੱਚ ਮਤਦਾਨ ਦੀ ਜਿਹੜੀ ਵਿਵਸਥਾ ਹੈ ਉਹ ਕੀਤੀ ਗਈ। ਤਾਂ ਇਸ ਸਮੁਦਾਇ ਦੇ ਵਿੱਚ ਐਜੂਕੇਸ਼ਨ ਸਿਸਟਮ, ਜਨਤਕ ਸਾਹਿਤ, ਕਲਚਰਲ, ਭੋਗੀ, ਮਤਲਬ ਕਿ ਜਿੰਨੀਆਂ ਵੀ ਚਾਹੇ ਕੋਈ ਸਮਾਜਿਕ ਮਾਮਲੇ ਦਾ ਵਿਕਾਸ ਹੈ, ਚਾਹੇ ਕੋਈ ਉਦਯੋਗਿਕ ਜਾਂ ਕੋਈ ਤਕਨੀਕੀ ਸਿੱਖਿਆ ਦੇ ਵਿਕਾਸ, ਤਾਂ ਉਹਨਾਂ ਸਾਰੇ ਜਿਹੜੇ ਮਸਲਿਆਂ ਦਾ ਜਿਹੜਾ ਹੱਲ ਹੈ ਉਹ ਇਸ ਦੇ ਦੁਆਰਾ ਕੀਤਾ ਜਾਵੇਗਾ। ਤਾਂ ਨੈਕਸਟ ਹੈ ਯੂਰਪੀਅਨ ਸੰਸਦ ਅਤੇ ਕਾਰਜਕਾਰੀ ਆਯੋਗ। ਯੂਰਪੀਅਨ ਸੰਪਰਦਾਇ ਇੱਕ ਸਭਾ ਸੀ ਜਿਸ ਨੂੰ ਆਮ ਕਰਕੇ ਸੰਸਦ ਕਿਹਾ ਜਾਂਦਾ ਸੀ। ਤਾਂ 1991 ਦੀ ਜਿਹੜੀ ਮੈਸਟ੍ਰਿਸਟ ਸੰਧੀ ਜਿਹੜੀ ਹੋਈ ਸੀ ਉਹਦੇ ਵਿੱਚ ਕੁੱਲ ਮੈਂਬਰਾਂ ਦੀ ਗਿਣਤੀ, ਤਾਂ ਇਹਨਾਂ ਮੈਂਬਰਾਂ ਦੀ ਗਿਣਤੀ 578 ਸੀਗਾ। ਤਾਂ ਇਹਨਾਂ ਕੁੱਲ ਮੈਂਬਰਾਂ ਦੀ ਵੰਡ ਯੂਰਪੀਅਨ ਸੰਘ ਦੇ ਦੇਸ਼ਾਂ ਵਿੱਚ ਉਹਨਾਂ ਦੀ ਵਸੋਂ, ਉਹਨਾਂ ਦੀ ਆਰਥਿਕ ਸਥਿਤੀ ਦੇ ਆਧਾਰ 'ਤੇ ਕੀਤੀ ਗਈ। ਤਾਂ ਇਸ ਤਰ੍ਹਾਂ ਇਸ ਨਿਯੁਕਤੀ ਕਰਨ ਦੀ ਸੰਸਦ ਦੀ ਸਲਾਹ ਜ਼ਰੂਰ ਲਈ ਜਾਂਦੀ ਸੀ। ਤਾਂ ਇਸ ਤਰ੍ਹਾਂ ਯੂਰਪੀਅਨ ਸੰਘ ਦਾ ਇੱਕ ਰਾਸ਼ਟਰੀ ਜਿਹੜਾ ਕਾਰਜਕਾਰੀ ਆਯੋਗ ਸੀ ਜੋ ਕਿ ਕਾਰਜਕਾਰੀ ਜਿਹੜੇ ਕੰਮ ਕਰਦਾ ਸੀ, ਜਿਸ ਦਾ ਮੁੱਖ ਕੰਮ ਅੰਦਰੂਨੀ ਵਪਾਰ ਅਤੇ ਵਾਤਾਵਰਣ ਉੱਤੇ ਅਧਿਕਾਰ ਬਹੁਤ ਸੀਮਤ ਸੀ। ਤਾਂ ਇਸ ਦੁਆਰਾ ਸੰਸਦ ਨੂੰ ਕਾਨੂੰਨ ਪਾਸ ਕਰਨ ਦੀ ਸ਼ਕਤੀ ਦਿੱਤੀ ਗਈ। ਤਾਂ ਇਹ ਜਿਹੜਾ ਮਹਾਨ ਕੰਮ ਹੈ ਉਹ ਯੂਰਪੀਅਨ ਸਮੇਂ ਦੁਆਰਾ ਕੀਤਾ ਜਾਂਦਾ ਸੀ। ਨੈਕਸਟ ਹੈ ਸਿਟੀਜ਼ਨਸ਼ਿਪ ਆਫ ਯੂਰਪੀਅਨ ਕਮਿਊਨਿਟੀ। ਤਾਂ ਇਸ ਦੇ ਵਿੱਚ ਵਿਵਸਥਾ ਕੀਤੀ ਗਈ ਕਿ ਯੂਰਪੀਅਨ ਸਮੁਦਾਇ ਜਿਹੜੇ ਦੇਸ਼ ਨੇ ਉਹਨਾਂ ਲੋਕਾਂ ਨੂੰ ਵੋਟ ਦੇਣ ਦਾ ਅਧਿਕਾਰ, ਸਥਾਨਕ ਸੰਸਥਾਵਾਂ ਦੇ ਵਿੱਚ ਵੋਟ ਦੇਣ ਦਾ ਅਧਿਕਾਰ ਹੋਣਾ ਚਾਹੀਦਾ ਹੈ ਅਤੇ ਨਾਲ ਹੀ ਚੋਣ ਲੜਨ ਦੀ ਜਿਹੜੀ ਉਹ ਇੱਕ ਸ਼ਰਤ ਲਗਾਈ ਗਈ ਕਿ ਸੰਬੰਧਿਤ ਵਿਅਕਤੀ ਆਪਣੇ ਦੇਸ਼ ਦੀ ਬਜਾਏ ਉਸ ਦੇਸ਼ ਵਿੱਚ ਰਹਿੰਦਾ ਹੋਵੇ ਜਿੱਥੇ ਉਹ ਚੋਣ ਲੜ ਰਿਹਾ ਹੈ। ਤਾਂ ਇਹ ਕੰਮ ਹੈ ਜਿਹੜਾ ਉਹ ਯੂਰਪੀਅਨ ਸੰਘ ਕਾਰਜਕਾਰੀ ਜਿਹੜਾ ਆਯੋਗ ਹੈ ਉਸ ਦੁਆਰਾ ਹੁੰਦਾ ਸੀ। ਤਾਂ ਨੈਕਸਟ ਹੈ ਸਮਾਜਿਕ ਪੱਖ।
ਤਾਂ ਜਿਹੜੀ ਦਸੰਬਰ 1991 ਦੇ ਵਿੱਚ ਮੈਸਟ੍ਰਿਚਟ ਜਿਹੜੀ ਯੂਰਪੀਅਨ ਪਰਿਸ਼ਦ ਹੈ ਉਸ ਨੇ ਇੱਕ ਸਮਾਜਿਕ ਲੇਖ ਪੱਤਰ ਗ੍ਰਹਿਣ ਕੀਤਾ ਜਿਸ ਦੇ ਵਿੱਚ ਜਿਹੜੇ ਕਾਮਿਆਂ ਦੇ ਜਿਹੜੇ ਮਤਲਬ ਕਿ ਮੌਲਿਕ ਅਧਿਕਾਰ ਨੇ ਉਹਨਾਂ ਨੂੰ ਸ਼ਾਮਿਲ ਕੀਤਾ ਗਿਆ ਜਿਸ ਦੇ ਵਿੱਚ ਕੀ ਹੈ ਕਾਮਿਆਂ ਦੀ ਸੁਰੱਖਿਆ ਉਹਨਾਂ ਦੇ ਕੰਮ ਕਰਨ ਦਾ ਅਧਿਕਾਰ ਬਰਾਬਰ ਉਹਦੇ ਵਿੱਚ ਮਤਲਬ ਕਿ ਕੰਮ ਦੇ ਮਤਲਬ ਕਿ ਸਮਾਨ ਤਨਖਾਹ ਦੇਣੀ ਇਸਤਰੀਆਂ ਦੀ ਰੱਖਿਆ ਅਤੇ ਇਸ ਤੋਂ ਇਲਾਵਾ ਉਹਨਾਂ ਨੂੰ ਆਰਾਮ ਕਰਨ ਦਾ ਅਧਿਕਾਰ ਅਤੇ ਇਸ ਤਰ੍ਹਾਂ ਸਮੁਦਾਇ ਬਣਾਉਣ ਦਾ ਅਧਿਕਾਰ ਸਮੂਹਿਕ ਸੌਦੇਬਾਜ਼ੀ ਕਰਨ ਦੀ ਆਜ਼ਾਦੀ ਤਾਂ ਇਸ ਤਰ੍ਹਾਂ ਦੇ ਬਹੁਤ ਉਹਨਾਂ ਦੀ ਸਿਹਤ ਦੀ ਰੱਖਿਆ ਅਨੇਕਾਂ ਅਪਾਹਜ ਵਿਅਕਤੀਆਂ ਦੀ ਸੁਰੱਖਿਆ ਅਨੇਕਾਂ ਤਰ੍ਹਾਂ ਦੇ ਜਿਹੜੇ ਰੱਖਿਆ ਨਾਲ ਸੰਬੰਧਿਤ ਜਿਹੜੇ ਮਸਲੇ ਨੇ ਇਸ ਵਿੱਚ ਸ਼ਾਮਿਲ ਕੀਤੇ ਗਏ ਤਾਂ 1997 ਦੀ ਨੀਦਰਲੈਂਡ ਦੀ ਰਾਜਧਾਨੀ ਐਮਸਟਰਡਮ ਵਿਖੇ ਅਧਿਕਾਰਾਂ ਦਾ ਇਹ ਲੇਖ ਪੱਤਰ ਮੈਸਟਰ ਦੀ ਸੰਧੀ ਦੇ ਇੱਕ ਭਾਗ ਦੇ ਰੂਪ ਵਿੱਚ ਪੇਸ਼ ਕੀਤਾ ਗਿਆ ਤਾਂ ਇਸ ਤਰ੍ਹਾਂ ਯੂਰਪੀਅਨ ਸਮੁਦਾਇ ਦੇਸ਼ ਦੇ ਲੋਕਾਂ ਨੂੰ ਹਰ ਤਰ੍ਹਾਂ ਦੇ ਲੋੜੀਂਦੇ ਉਹਨਾਂ ਨੂੰ ਜਿਹੜੇ ਆਪਣੇ ਮੌਲਿਕ ਅਧਿਕਾਰ ਨੇ ਉਹ ਪ੍ਰਾਪਤ ਹੋਏ। ਨੈਕਸਟ ਹੈ ਇਕਨੋਮਿਕ ਐਸਪੈਕਟ। ਤਾਂ 1991 ਦੀ ਸੰਧੀ ਇਹ ਵਿਸਥਿਤੀ ਕਿ ਸਾਰੇ ਦੇਸ਼ਾਂ ਦੀ ਰਾਸ਼ਟਰੀ ਮੁਦਰਾਵਾਂ ਦੀ ਥਾਂ ਇੱਕ ਯੂਰਪੀਅਨ ਮੁਦਰਾ ਲਾਗੂ ਕੀਤੀ ਜਾਵੇ ਤਾਂ ਅਜਿਹੀ ਜਿਹੜੀ ਮੁਦਰਾ ਹੈ ਇਸ ਦੇ ਨਾਲ ਜਿਹੜੀ ਆਰਥਿਕ ਸਥਿਤੀ ਹੈ ਉਸ ਦਾ ਕਾਫੀ ਹੱਦ ਤੱਕ ਜਿਹੜਾ ਸੁਧਾਰ ਹੈ ਉਹ ਕੀਤਾ ਜਾ ਸਕਦਾ ਤਾਂ ਵਰਤਾਨੀਆ ਇੱਕ ਅਜਿਹਾ ਦੇਸ਼ ਜਿਹਨੇ ਯੂਰਪੀ ਸਾਂਝੀ ਮੁਦਰਾ ਨੂੰ ਲਾਗੂ ਕਰਨ ਲਈ ਕੁਝ ਸਮੇਂ ਲਈ ਮੰਗ ਜਿਹੜੀ ਉਹ ਕੀਤੀ। ਤਾਂ ਨੈਕਸਟ ਹੈ ਸਹਾਇਤਾ ਦੇਣ ਦਾ ਸਿਧਾਂਤ। ਤਾਂ ਇਸ ਦੇ ਵਿੱਚ ਯੂਰਪੀਅਨ ਸੰਘ ਦਾ ਕਾਨੂੰਨ ਵੱਖ ਵੱਖ ਦੇਸ਼ਾਂ ਲਈ ਕਾਨੂੰਨੀ ਢਾਂਚੇ ਦਾ ਭਾਗ ਹੋਣ ਦੀ ਇੱਕ ਪਹਿਲੀ ਉਦਾਹਰਣ ਹੈ ਜਿਸ ਨੂੰ ਕਿ ਅੰਤਰਰਾਸ਼ਟਰੀ ਸਥਿਤੀ ਦੇ ਵਿੱਚ ਲਾਗੂ ਕੀਤਾ ਗਿਆ। ਤਾਂ ਇਸ ਕਾਨੂੰਨ ਦੇ ਵਿੱਚ ਜਿਹੜੇ ਦੇਸ਼ ਯੂਰਪੀਅਨ ਸੰਘ ਦੇ ਮੈਂਬਰ ਬਣਦੇ ਨੇ ਉਹ ਆਪਣੀ ਯੋਗਤਾ ਅਤੇ ਸਮਾਜਿਕ ਅਤੇ ਆਰਥਿਕਤਾ ਦੂਜੇ ਦੇਸ਼ਾਂ ਦੇ ਅਜਿਹੇ ਹਿੱਤਾਂ ਨਾਲ ਇਕੱਠਾ ਕਰ ਲੈਂਦੇ ਨੇ। ਤਾਂ ਇਸ ਤਰ੍ਹਾਂ ਮੈਂ ਜਿਹੜੀ ਇਹ ਸੰਧੀ ਹੋਈ ਸੀ 1991 ਦੇ ਵਿੱਚ ਪਹਿਲੀ ਵਾਰ ਸਹਾਇਤਾ ਦੇਣ ਦਾ ਜਿਹੜਾ ਸਿਧਾਂਤ ਬਣਾਉਣ ਦੀ ਲੋੜ ਸੀ ਸਹਾਇਤਾ ਦੇ ਤੱਤ ਨੂੰ ਯਕੀਨੀ ਬਣਾਉਂਦਾ ਕਿ ਯੂਰਪੀਅਨ ਸੰਘ ਬਿਨਾਂ ਕਿਸੇ ਕਾਰਨ ਜਾਂ ਵਿਅਰਥ ਤੌਰ 'ਤੇ ਯੂਰਪੀਅਨ ਸੰਘ ਦੇ ਦੇਸ਼ਾਂ ਦੀ ਨਾਗਰਿਕ ਦੈਨਿਕ ਜੀਵਨ 'ਚ ਦਖਲਅੰਦਾਜ਼ੀ ਨਾ ਕਰ ਸਕੇ ਅਤੇ ਇਸ ਤਰ੍ਹਾਂ ਯੂਰਪੀਅਨ ਸੰਘ ਦੀ ਮਾਨਤਾ ਜਾਂ ਉਸਦਾ ਮੈਂਬਰ ਆਪਣੇ ਆਪ ਵਿੱਚ ਮਾਣ ਹੋਣ ਵਾਲੀ ਗੱਲ ਹੈ ਕਿਉਂਕਿ ਜਿਹੜੀ ਇਹ ਯੂਰਪੀਅਨ ਸੰਘ ਹੈ ਇਸ ਦੀ ਸਥਾਪਨਾ ਦਾ ਮੁੱਖ ਕੰਮ ਕੀ ਹੈ ਕਿ ਯੂਰਪੀਅਨ ਸੰਘ ਦੇ ਜਿੰਨੇ ਵੀ ਮੈਂਬਰ ਰਾਸ਼ਟਰ ਉਹਨਾਂ ਦੀ ਰੱਖਿਆ ਕਰਨੀ ਉਹਨਾਂ ਦੀ ਆਰਥਿਕ ਸਹਾਇਤਾ ਕਰਨੀ ਹਰ ਪੱਖੋਂ ਜਿਹੜੀ ਉਹਨਾਂ ਦੀ ਸਹੂਲਤਾਂ ਨੇ ਉਹ ਦੇਣੀਆਂ। ਤਾਂ ਇਸ ਤਰ੍ਹਾਂ ਇਹ ਯੂਰਪੀਅਨ ਸੰਘ ਦੀ ਜਿਹੜੀ ਸਥਾਪਨਾ ਮਤਲਬ ਕਿ ਇਸ ਦਾ ਮਤਲਬ ਕਿ ਸ਼ੁਰੂਆਤ 1991 ਦੇ ਵਿੱਚ ਹੋਈ ਸੀ ਪਰ ਇਸ ਨੂੰ ਮਤਲਬ ਕਿ ਲਾਗੂ 1993 ਦੇ ਵਿੱਚ ਕੀਤਾ ਗਿਆ ਸੀ। ਤਾਂ ਇਸ ਯੂਰਪੀਅਨ ਸੰਘ ਦੇ ਹਰੇਕ ਛੋਟੇ ਵੱਡੇ ਦੇਸ਼ ਦਾ ਇੱਕ ਅਭਿਆਸ ਬਣ ਜਾਇਆ ਕਿ ਉਸਨੇ ਜੋ ਵੀ ਕਾਰਵਾਈ ਕਰਨੀ ਹੈ ਉਸ ਨੂੰ ਯੂਰਪ ਦਾ ਜਿਹੜਾ ਏਕੀਕਰਨ ਹੈ ਉਹ ਸਫਲਤਾ ਜੇ ਉਸੇ ਨਾਲ ਉਹ ਜਿਹੜਾ ਯੂਰਪ ਦਾ ਏਕੀਕਰਨ ਹੈ ਉਹ ਸਫਲਪੂਰਨ ਆਪਣਾ ਕੰਮ ਹੈ ਜਿਹੜਾ ਉਹ ਕਰ ਸਕੇ। ਤਾਂ ਏਕੀਕਰਨ ਭਾਵੇਂ ਸ਼ੁਰੂ ਹੋਇਆ ਸੀ ਕਿ ਆਰਥਿਕ ਸਥਿਤੀ ਕਮਜ਼ੋਰ ਹੋ ਗਈ ਸੀ ਪਰ ਅਸਲ ਦੇ ਵਿੱਚ ਇਸ ਏਕੀਕਰਨ ਦਾ ਜਿਹੜਾ ਮੁੱਖ ਕੰਮ ਉਹ ਰਾਜਨੀਤਿਕ ਸਮਾਜਿਕ ਸੱਭਿਆਚਾਰਕ ਅਨੇਕਾਂ ਤਰ੍ਹਾਂ ਦਾ ਜਿਹੜਾ ਖੇਤਰ ਹੈ ਇਹਦੇ ਵਿੱਚ ਸ਼ਾਮਿਲ ਕੀਤਾ ਗਿਆ। ਤਾਂ ਜਿਹੜੀ ਇਹ ਸੰਸਥਾ ਹੈ ਇਹ ਇਸ ਆਧਾਰ 'ਤੇ ਜਿਹੜਾ ਆਪਣਾ ਕੰਮ ਹੈ ਇਹ ਕਰ ਰਹੀ ਹੈ। ਤਾਂ ਇਸ ਆਧਾਰ 'ਤੇ ਆਪਾਂ ਇਸਦੇ ਕੁਝ ਏਮਜ਼ ਅਤੇ ਇਸ ਦੀ ਜਿਹੜੀ ਇੰਪਲੀਮੇਸ਼ਨ ਮਤਲਬ ਕਿ ਇਸ ਦੀ ਜਿਹੜੀ ਕਾਰਜਸ਼ੀਲਤਾ ਉਹ ਕਿਸ ਤਰੀਕੇ ਨਾਲ ਚੱਲ ਰਹੀ ਹੈ ਉਹ ਆਪਾਂ ਅਗਲੇ ਲੈਕਚਰ ਦੇ ਵਿੱਚ ਕਰਾਂਗੇ। ਥੈਂਕ